ਦਿਨ ਫੌਜ ਦਾ ਗਾਣਾ ਚਲਾ। ਖਾਣੀ ਤਾਂ ਥੋੜ੍ਹੀ ਦਿਨ। ਹਾਂ ਵੀ ਦੋਸਤੋ, ਮੈਂ ਹੌਲਦਾਰ ਬਬਲੀ ਖਾਨ, ਗੀਤ ਖਾਣਾ ਗਿਆਰਾਂ ਸਿੱਖ। ਅੱਜ ਤੁਹਾਨੂੰ ਮੈਂ ਇੱਕ ਸੂਬੇਦਾਰ ਸਾਹਿਬ ਤੇ ਸੂਬੇਦਾਰਨੀ ਦਾ ਗਾਣਾ ਸੁਣਾਉਣ ਲੱਗਾ। ਫੌਜੀ ਸਾਹਿਬ, ਸੂਬੇਦਾਰ ਸਾਹਿਬ ਆਪਣੀ ਜਲਾਨੀ ਕੋਲ ਆਪਣੀਆਂ ਸਿਫਤਾਂ ਕਰਦੇ ਨੇ ਕਿ ਡਿਊਟੀ ਤੇ ਮੇਰੇ ਇੰਨੇ ਥੱਲੇ ਸਿਪਾਹੀ ਨੇ, ਮੈਂ ਆਹ ਕਰਾਉਣਾ ਵੋ ਕਰਾਉਣਾ, ਤੇ ਉਹ ਪਹਿਲਾਂ ਫੌਜ 'ਚ ਰਹੀ ਹੁੰਦੀ ਆ ਨਾਲ, ਉਹਨੂੰ ਵੀ ਥੋੜ੍ਹਾ ਥੋੜ੍ਹਾ ਪਤਾ ਹੁੰਦਾ ਫੌਜ ਬਾਰੇ, ਤੇ ਉਹ ਕੀ ਜਵਾਬ ਦਿੰਦੀ ਆ ਤੇ ਸੂਬੇਦਾਰ ਸਾਹਿਬ ਕੀ ਕਹਿੰਦੇ ਨੇ। ਉਹ ਮੇਰੇ ਹੇਠ 40 ਲੰਡੂ ਜੇ ਸਿਪਾਹੀ ਨੀ, ਡਿਊਟੀ ਸੀ ਉਹ ਸਾਹਿਬ ਨੇ ਹੈ ਮੇਰੀ ਲਾਈ ਨੀ, ਮੇਰੀ ਪੂਰੀ 11 ਸਿੱਖ 'ਚ ਚੜ੍ਹਾਈ ਨੀ, ਸਾਰੇ ਮਾਰਦੇ ਸਲੂਟ ਨੇ ਸਿਪਾਹੀ ਨੀ, ਮੈਨੂੰ ਜੜਾ ਖਣਾ ਠੰਡਾ ਤੱਤਾ ਪੁੱਛਦਾ ਨੀ, ਪੂਰੀ ਬੱਲੇ ਬੱਲੇ ਹੁੰਦੀ ਹੈ, ਜਦੋਂ ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਨੀ ਗੱਡੀ ਮੇਰੇ ਥੱਲੇ ਹੁੰਦੀ ਹੈ, ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਮਰੂਤੀ ਮੇਰੇ ਥੱਲੇ ਹੁੰਦੀ ਹੈ, ਮੈਨੂੰ ਐਵੇਂ ਕਾਹਨੂੰ ਬੋਲਦਾ ਤੂੰ ਝੂਠ ਬੇ, ਤੇਰੇ ਪਾਏ ਹੁੰਦੇ ਵੱਡੇ ਵੱਡੇ ਬੂਟ ਬੇ, ਗਿੱਟੇ ਵੀ ਤੇਰੇ ਬੰਨੇ ਹੁੰਦੇ ਨੇ, ਮੈਂ ਤਾਂ ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਨੇ, ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਨੇ, ਉਹ ਸਾਨੂੰ ਐਵੇਂ ਕਾਹਨੂੰ ਕਰੇ ਬਦਨਾਮ ਨੀ, ਪੂਰੇ ਮਹਿਕਮੇ 'ਚੋਂ ਉੱਚਾ ਸਾਡਾ ਨਾਮ ਨੀ, ਅਸੀਂ ਬੇਇੱਜ਼ਤੀ ਸਿਪਾਹੀਆਂ ਦੀ ਕਰਾਉਂਦੇ ਹਾਂ ਤੇ ਟੌਰ ਸਾਡੇ ਪੱਲੇ ਹੁੰਦੀ ਹੈ, ਜਦੋਂ ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਨੀ ਗੱਡੀ ਮੇਰੇ ਥੱਲੇ ਹੁੰਦੀ ਹੈ, ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਮਰੂਤੀ ਮੇਰੇ ਥੱਲੇ ਹੁੰਦੀ ਹੈ, ਤੂੰ ਤਾਂ ਕਿਸੇ ਵੀ ਸਿਪਾਹੀ ਦੀ ਰਿਪੋਰਟ ਨੂੰ ਨਾ ਆਪਣੇ ਵੇ ਕੋਲ ਰੱਖਦਾ, ਇੱਕ ਏਸ਼ੀਆਰ ਪਿੱਛੇ ਡੁੱਬ ਜਾਣਿਆ ਤੂੰ ਅੱਗੇ ਜਾ ਕੇ ਨਿੱਤ ਦੱਸਦਾ, ਏਸ਼ੀਆਰ ਪਿੱਛੇ ਮਰ ਜਾਣਿਆ ਤੂੰ ਅੱਗੇ ਜਾ ਕੇ ਨਿੱਤ ਦੱਸਦਾ, ਤਾਂ ਹੀ ਤੇਰੇ ਜਿਹੇ ਸੂਬੇਦਾਰ ਸੋਹਣਿਆਂ ਵੇ ਚੁਗਲੀ 'ਚ ਮੰਨੇ ਹੁੰਦੇ ਆ, ਮੈਂ ਤਾਂ ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਆ, ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਆ, ਉਹ ਪੂਰੇ 25-26 ਸਾਲ ਲਾ ਕੇ ਸੋਹਣੀਏ ਨੀ ਅਸੀਂ ਸੂਬੇਦਾਰ ਬਣਦੇ, ਫਿਰ 5-7 ਪੈਗ ਪੀ ਕੇ ਸੋਹਣੀਏ ਸਿਪਾਹੀਆਂ ਅੱਗੇ ਹਿੱਕ ਤਣਦੇ, 5-7 ਪੈਗ ਪੀ ਕੇ ਸੋਹਣੀਏ ਸਿਪਾਹੀਆਂ ਅੱਗੇ ਹਿੱਕ ਤਣਦੇ, ਸਾਡੇ ਅੱਗੇ ਜੇ ਕੋਈ ਹੌਲਦਾਰ ਬੋਲਦਾ ਉਹਦੀ ਵੀ ਅੱਖ ਥੱਲੇ ਹੁੰਦੀ ਹੈ, ਜਦੋਂ ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਨੀ ਗੱਡੀ ਮੇਰੇ ਥੱਲੇ ਹੁੰਦੀ ਹੈ, ਰਾਤ ਨੂੰ ਮੈਂ ਡਿਊਟੀ ਚੈੱਕ ਕਰਦਾ ਮਰੂਤੀ ਮੇਰੇ ਥੱਲੇ ਹੁੰਦੀ ਹੈ, ਐਵੇਂ ਨਿੱਕੀ ਨਿੱਕੀ ਗੱਲੋਂ ਡੁੱਬ ਜਾਣਿਆ ਸਿਪਾਹੀਆਂ ਨਾਲ ਕਾਹਤੋਂ ਲੜਦਾ, ਬੇੜਾ ਯਾਦ ਕਰ ਤੈਨੂੰ ਵੀ ਮੈਂ ਵੇਖਦੀ ਸੀ ਲੰਗਰ ਤੇ ਭੇੜੇ ਕਰਦਾ, ਯਾਦ ਕਰ ਤੈਨੂੰ ਵੀ ਮੈਂ ਵੇਖਿਆ ਸੀ ਲੰਗਰ ਤੇ ਭੇੜੇ ਕਰਦਾ, ਵੈਸੇ ਫੌਜ ਦੇ ਸਿਪਾਹੀ ਸਾਰੇ ਸੋਹਣਿਆਂ ਵੇ ਮੱਖਣ ਦੇ ਛੰਨੇ ਹੁੰਦੇ ਆ, ਮੈਂ ਤਾਂ ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਆ, ਸੁਣਿਆ ਵੇ ਫੌਜ ਵਿੱਚ ਜੇ ਸੀ ਉਹ ਸਿਪਾਹੀਆਂ ਤੋਂ ਨਿਕੰਮੇ ਹੁੰਦੇ ਆ। ਲੋਕੀ ਦੋਸਤੋ ਸ਼ੇਅਰ ਜ਼ਰੂਰ ਕਰਿਓ, ਪਰ ਸੂਬੇਦਾਰ ਸਾਹਿਬ ਗੁੱਸਾ ਵੀ ਨਾ ਕਰਿਓ, ਵੈਲਫੇਅਰ ਫੌਜ ਦਾ ਹੋਰ ਕਿਸੇ ਤਰ੍ਹਾਂ ਕਰ ਵੀ ਨਹੀਂ ਸਕਦੇ ਆਪਾਂ।